Dear students, Sat Shri Akal Ji. Most welcome in Creative Guruji. Please subscribe the channel and hit the bell icon for latest video notification. Physics class 11th. Unit 3 Laws of Motion. Unit 3 ਦੇ ਵਿੱਚ ਅਸੀਂ law of motion ਬਾਰੇ ਗੱਲ ਕਰਾਂਗੇ. Chapter first force. ਸਭ ਤੋਂ ਪਹਿਲਾ ਚੈਪਟਰ ਹੈ ਸਾਡੇ ਕੋਲ force, ਜਿਸ ਦਾ ਮਤਲਬ ਕੀ ਹੁੰਦਾ ਹੈ ਬਲ. Force, it is push or pull which either changes or tends to change the state of rest or motion. Force ਕੀ ਹੈ? ਇਹ push ਜਾਂ pull ਹੈ ਜਿਹਦੇ ਨਾਲ ਕਿਸੇ body ਦੀ state of rest ਦੇ ਵਿੱਚ ਜਾਂ state of motion ਦੇ ਵਿੱਚ change ਆਉਂਦਾ ਹੈ. ਔਰ force is increase or decrease the magnitude of the velocity of the moving object or change the direction of motion of the moving body. Force ਦੇ ਨਾਲ ਕੀ ਹੁੰਦੀ ਹੈ? ਜਾਂ ਤਾਂ increase ਹੁੰਦੀ ਹੈ ਜਾਂ decrease ਹੁੰਦੀ. ਕੀ ਇਨਕਰੀਜ਼ ਜਾਂ ਕੀ ਡਿਕਰੀਜ਼ ਹੋਵੇਗਾ? ਮੈਗਨੀਟਿਊਡ ਆਫ ਵੈਲੋਸਿਟੀ ਕਿਸੇ ਵੀ ਮੂਵਿੰਗ ਆਬਜੈਕਟ ਦੀ. ਜਾਂ ਕੀ ਹੋ ਸਕਦਾ ਹੈ ਕਿ ਫੋਰਸ ਲੱਗਣ ਦੇ ਨਾਲ ਕਿਸੇ ਵੀ ਗਤੀ ਕਰ ਰਹੀ ਬੋਡੀ ਦੀ ਡਾਇਰੈਕਸ਼ਨ ਚੇਂਜ ਹੋ ਜਾਵੇਗੀ. ਐਗਜ਼ਾਮਪਲ ਦੇ ਤੌਰ ਤੇ ਸਮਝੋ, ਅਸੀਂ ਅਕਸਰ ਬੱਚਿਆਂ ਨੂੰ ਟਾਇਰ ਚਲਾਉਂਦੇ ਹੋਏ ਦੇਖਿਆ ਹੋਊਗਾ. ਟਾਇਰ ਚਲਾਉਂਦੇ ਹੋਏ ਬੱਚੇ ਕੀ ਕਰਦੇ ਆ? ਇੱਕ ਸਟਿਕ ਦੇ ਨਾਲ ਲਗਾਤਾਰ ਟਾਇਰ ਦੇ ਉੱਤੇ ਫੋਰਸ ਲਗਾਉਂਦੇ ਰਹਿੰਦੇ ਆ. ਜਦੋਂ ਸਟਿਕ ਦੇ ਨਾਲ ਟਾਇਰ ਦੇ ਉੱਤੇ ਫੋਰਸ ਲਗਾਉਂਦੇ ਆ ਤਾਂ ਉਸ ਦੀ ਵੈਲੋਸਿਟੀ ਕੀ ਕਰ ਰਿਹਾ ਹੈ? ਇਨਕਰੀਜ਼ ਕਰ ਰਹੇ ਹੁੰਦੇ ਆ. ਜੇ ਟਾਇਰ ਦੀ ਵੈਲੋਸਿਟੀ ਇਨਕਰੀਜ਼ ਹੋ ਰਹੀ ਹੈ ਤਾਂ ਇਸ ਦਾ ਮਤਲਬ ਕੀ ਹੈ? ਫੋਰਸ ਲੱਗ ਰਹੀ ਹੈ. ਦੂਸਰੀ ਗੱਲ ਕਰੀਏ, ਜਦੋਂ ਬੱਚਿਆਂ ਨੇ ਟਾਇਰ ਨੂੰ ਰੋਕਣਾ ਹੁੰਦਾ ਹੈ ਤਾਂ ਉਸੇ ਸਟਿਕ ਨੂੰ ਟਾਇਰ ਦੇ ਨਾਲ ਥੋੜਾ ਲਗਾ ਕੇ ਰੱਖਦੇ ਹਨ, ਜਿਸ ਦੇ ਨਾਲ ਟਾਇਰ ਹੌਲੀ ਆਪਣੀ ਸਪੀਡ, ਆਪਣੀ ਗਤੀ ਘੱਟ ਕਰ ਦਿੰਦਾ ਹੈ. ਇਸ ਦੇ ਨਾਲ ਕੀ ਹੋ ਰਿਹਾ ਹੈ? ਜਾਂ ਤਾਂ ਵੈਲੋਸਿਟੀ ਕੀ ਹੋ ਰਹੀ ਹੈ? ਇਨਕਰੀਜ਼ ਹੋ ਰਹੀ ਟਾਇਰ ਦੀ ਜਦੋਂ ਫੋਰਸ ਲਗਾਉਂਦੇ ਆ, ਜਾਂ ਵੈਲੋਸਿਟੀ ਕੀ ਹੋ ਰਹੀ ਹੈ? ਡਿਕਰੀਜ਼ ਹੋ ਰਹੀ ਹੈ. ਦੂਜੀ ਗੱਲ ਕਰਦੇ ਆ ਚੇਂਜ ਦਾ ਡਾਇਰੈਕਸ਼ਨ ਆਫ ਮੋਸ਼ਨ ਆਫ ਦਾ ਮੂਵਿੰਗ ਬੋਡੀ ਦੀ. ਜਦੋਂ ਪਲੇਗਰਾਉਂਡ ਦੇ ਵਿੱਚ ਅਸੀਂ ਫੁੱਟਬਾਲ ਖੇਡਦੇ ਹਾਂ ਤਾਂ ਕੀ ਹੁੰਦਾ ਹੈ? ਜਦੋਂ ਵੀ ਬਾਲ ਸਾਡੇ ਕੋਲ ਆਂਦੀ ਹੈ ਤਾਂ ਅਸੀਂ ਆਪਣੇ ਪੈਰ ਦੇ ਨਾਲ ਉਸ ਬਾਲ ਦੀ ਡਾਇਰੈਕਸ਼ਨ ਨੂੰ ਕੀ ਕਰਦੇ ਆ? ਚੇਂਜ ਕਰ ਦਿੰਦੇ ਆ. ਜਦੋਂ ਅਸੀਂ ਬਾਲ ਦੀ ਡਾਇਰੈਕਸ਼ਨ ਨੂੰ ਚੇਂਜ ਕਰਦੇ ਆ ਤਾਂ ਸਾਡੇ ਪੈਰ ਦੇ ਨਾਲ ਥੋੜਾ ਜਿਹਾ ਕੀ ਲੱਗਦੀ ਹੈ? ਫੋਰਸ ਲੱਗਦੀ ਹੈ. ਕਲੀਅਰ ਹੋ ਗਿਆ ਕਿ ਫੋਰਸ ਕੀ ਹੈ? increase or decrease the magnitude of the velocity of the moving object ਜਾਂ change the direction of motion of the moving body. Next one, inertia. Inertia is rest. Simple inertia ਦਾ ਮਤਲਬ ਕੀ ਹੁੰਦਾ ਹੈ? rest, ਸਥਿਰ ਜਾਂ ਕਹਿ ਲਓ ਸਥਿਰਤਾ. In the absence of external force, the inability of a body to change its state is called inertia. ਇੱਕ ਬੋਡੀ ਦੀ ਇਨਐਬਿਲਿਟੀ ਹੈ, ਮਤਲਬ ਉਹ ਇਹ ਕਰਨ ਦੀ ਯੋਗ ਹੀ ਨਹੀਂ ਹੈ ਕਿ ਐਕਸਟਰਨਲ ਫੋਰਸ ਤੋਂ ਬਿਨਾ ਆਪਣੀ ਸਟੇਟ ਨੂੰ ਚੇਂਜ ਕਰ ਸਕੇ. ਇਸ ਨੂੰ ਅਸੀਂ ਕੀ ਕਹਿੰਦੇ ਆ? ਇਨਰਸ਼ੀਆ. In the absence of external force, the inability of a body to change its state is called inertia. Or we can say that the inherent property of the object that they do not change their state unless acted upon by an external force is called inertia. ਇਹ ਇੱਕ ਬੋਡੀ ਦੀ ਪ੍ਰੋਪਰਟੀ ਹੈ ਕਿ ਉਹ ਆਪਣੀ ਸਟੇਟ ਨੂੰ ਚੇਂਜ ਨਹੀਂ ਕਰਦੀ ਉਦੋਂ ਤੱਕ ਜਦੋਂ ਤੱਕ ਕੋਈ ਬਾਹਰੀ ਫੋਰਸ, ਬਾਹਰੀ ਬਲ ਉਸ ਦੇ ਉੱਤੇ ਨਾ ਲੱਗੇ. ਉਸ ਨੂੰ ਅਸੀਂ ਕੀ ਕਹਿੰਦੇ ਆ? ਇਨਰਸ਼ੀਆ ਕਹਿੰਦੇ ਆ. ਇਟ ਇਜ਼ ਆਲਸੋ ਕਾਲਡ ਗੈਲੀਲੀਓਸ ਲਾਅ ਆਫ ਇਨਰਸ਼ੀਆ. ਇਸ ਨੂੰ ਗੈਲੀਲੀਓ ਲਾਅ ਆਫ ਇਨਰਸ਼ੀਆ ਵੀ ਕਿਹਾ ਜਾਂਦਾ ਹੈ. ਨਾਓ ਮੂਵ ਟੂ ਦਾ ਨਿਊਟਨਸ ਫਰਸਟ ਲਾਅ ਆਫ ਮੋਸ਼ਨ ਐਂਡ ਲਾਅ ਆਫ ਇਨਰਸ਼ੀਆ. Statement. It states that every body continues in its state of rest or of uniform motion in a straight line unless it is compelled by some external force to change that state. ਇਸ ਦੀ ਸਟੇਟਮੈਂਟ ਇਹ ਕਹਿੰਦੀ ਹੈ ਕਿ ਹਰ ਇੱਕ ਬੋਡੀ ਲਗਾਤਾਰ ਆਪਣੀ ਸਟੇਟ ਆਫ ਰੈਸਟ ਦੇ ਵਿੱਚ ਜਾਂ ਇੱਕ ਸਟ੍ਰੇਟ ਲਾਈਨ ਦੇ ਉੱਤੇ ਯੂਨੀਫਾਰਮ ਮੋਸ਼ਨ ਦੇ ਵਿੱਚ ਹੀ ਰਹੂਗੀ ਉਦੋਂ ਤੱਕ ਜਦੋਂ ਤੱਕ ਕੋਈ ਐਕਸਟਰਨਲ ਫੋਰਸ ਉਸ ਬੋਡੀ ਦੇ ਉੱਤੇ ਨਹੀਂ ਲੱਗੂਗੀ ਉਹਦੀ ਸਟੇਟ ਚੇਂਜ ਕਰਨ ਦੇ ਲਈ. ਇਸ ਐਨੀਮੇਸ਼ਨ ਦੇ ਵਿੱਚ ਧਿਆਨ ਦੇ ਨਾਲ ਦੇਖੋ, ਬਾਲ ਉਸ ਸਮੇਂ ਤੱਕ ਉਸੇ ਤਰ੍ਹਾਂ ਪਈ ਰਹੂਗੀ ਜਦੋਂ ਤੱਕ ਉਸ ਦੇ ਉੱਤੇ ਪਲੇਅਰ ਦੁਆਰਾ ਕਿੱਕ ਨਹੀਂ ਲੱਗੀ ਹੈ. ਜਦੋਂ ਪਲੇਅਰ ਕਿੱਕ ਮਾਰਦਾ ਹੈ ਤਾਂ ਬਾਲ ਸਟੇਟ ਆਫ ਰੈਸਟ ਤੋਂ ਸਟੇਟ ਆਫ ਮੋਸ਼ਨ ਦੇ ਵਿੱਚ ਆ ਜਾਂਦੀ ਹੈ. ਅਗਰ ਪਲੇਅਰ ਕਿੱਕ ਨਹੀਂ ਮਾਰਦਾ ਤਾਂ ਇਸੇ ਤਰ੍ਹਾਂ ਬਾਲ ਨੇ ਇਸੇ ਜਗ੍ਹਾ ਦੇ ਉੱਤੇ ਪਏ ਰਹਿਣਾ ਸੀ. ਇਹੀ ਨਿਊਟਨ ਦਾ ਫਰਸਟ ਲਾਅ ਸਾਨੂੰ ਕਹਿ ਰਿਹਾ ਹੈ ਕਿ ਇੱਕ ਬੋਡੀ ਆਪਣੀ ਸਟੇਟ ਆਫ ਰੈਸਟ ਦੇ ਵਿੱਚ ਜਾਂ ਯੂਨੀਫਾਰਮ ਮੋਸ਼ਨ ਦੇ ਵਿੱਚ, ਜੋ ਕਿ ਇੱਕ ਸਟ੍ਰੇਟ ਲਾਈਨ ਦੇ ਵਿੱਚ ਹੈ, ਲਗਾਤਾਰ ਹੀ ਰਹੂਗੀ ਜਦੋਂ ਤੱਕ ਕੋਈ ਐਕਸਟਰਨਲ ਫੋਰਸ ਉਸ ਦੇ ਉੱਤੇ ਨਹੀਂ ਲੱਗੂਗੀ. Applications of Newton's first law of motion. First one, when a running horse suddenly stops, the rider falls forward. ਜਦੋਂ ਇੱਕ ਤੇਜ਼ ਦੌੜ ਰਿਹਾ ਘੋੜਾ ਇੱਕੋਦਮ ਰੁਕਦਾ ਹੈ ਤਾਂ ਘੋੜਸਵਾਰ ਅੱਗੇ ਨੂੰ ਡਿੱਗਦਾ ਹੈ. ਇਸ ਨੂੰ ਅਸੀਂ ਇਸ ਤਰ੍ਹਾਂ ਵੀ ਕਹਿ ਸਕਦੇ ਹਾਂ, when a running bus suddenly stops, the passenger falls forward. ਕਿ ਜਦੋਂ ਇੱਕ ਚੱਲ ਰਹੀ ਬੱਸ ਇੱਕੋਦਮ ਰੁਕਦੀ ਹੈ ਤਾਂ ਜਿਹੜੀਆਂ ਉਸ ਬੱਸ ਦੇ ਵਿੱਚ ਸਵਾਰੀਆਂ ਹੈ ਉਹ ਇੱਕੋਦਮ ਅੱਗੇ ਨੂੰ ਡਿੱਗਦੀਆਂ ਹਨ. ਚਾਹੇ ਹਾਰਸ ਦਾ ਕੇਸ ਹੈ ਚਾਹੇ ਬੱਸ ਦਾ ਕੇਸ ਹੈ. ਹੁੰਦਾ ਕੀ ਹੈ? ਬੋਡੀ ਦੇ ਲੋਅਰ ਪਾਰਟ ਦਾ ਰੈਸਟ ਦੇ ਵਿੱਚ ਆ ਜਾਣ ਦੇ ਕਾਰਨ ਅਤੇ ਅਪਰ ਪਾਰਟ ਦੇ ਮੋਸ਼ਨ ਦੇ ਵਿੱਚ ਹੋਣ ਦੇ ਕਾਰਨ ਕੀ ਹੁੰਦਾ ਹੈ ਕਿ ਘੋੜਸਵਾਰ ਘੋੜੇ ਤੋਂ ਅੱਗੇ ਵੱਲ ਨੂੰ ਡਿੱਗਦਾ ਹੈ
ਜਾਂ ਪੈਸੰਜਰ ਬੱਸ ਦੇ ਵਿੱਚ ਅੱਗੇ ਵੱਲ ਡਿੱਗਦਾ ਹੈ। ਇਸ ਤੋਂ ਆਪੋਜ਼ਿਟ ਗੱਲ ਕਰੀਏ ਕੀ ਹੁੰਦਾ ਹੈ when a horse suddenly start the rider falls backward or when a bus suddenly starts the passenger falls backward। ਕੀ ਹੁੰਦਾ ਹੈ ਜਦੋਂ ਘੋੜਾ ਇੱਕੋ ਦਮ ਚੱਲ ਪਵੇ ਜਾਂ ਬੱਸ ਇੱਕੋ ਦਮ ਚੱਲ ਪਵੇ, ਘੋੜਸਵਾਰ ਜਾਂ ਪੈਸੰਜਰ ਪਿੱਛੇ ਨੂੰ ਡਿੱਗਦੇ ਹਨ। ਕਿਉਂ ਹੁੰਦਾ ਹੈ? ਕਿਉਂਕਿ ਬੱਸ ਦੇ ਚੱਲਣ ਦੇ ਨਾਲ ਜਾਂ ਘੋੜੇ ਦੇ ਚੱਲਣ ਦੇ ਨਾਲ ਜਿਹੜਾ ਲੋਅਰ ਪਾਰਟ ਹੈ ਬੋਡੀ ਦਾ ਉਹ ਕਾਹਦੇ ਵਿੱਚ ਆ ਜਾਂਦਾ ਹੈ? ਮੋਸ਼ਨ ਦੇ ਵਿੱਚ ਆ ਜਾਂਦਾ ਹੈ। ਲੋਅਰ ਪਾਰਟ ਬੋਡੀ ਦਾ ਮੋਸ਼ਨ ਦੇ ਵਿੱਚ ਆ ਜਾਂਦਾ ਹੈ ਤੇ ਅੱਪਰ ਪਾਰਟ ਬੋਡੀ ਦਾ ਕੀ ਹੁੰਦਾ ਹੈ? ਰੈਸਟ ਪੋਜੀਸ਼ਨ ਤੇ ਹੁੰਦਾ ਹੈ। ਇਸ ਕਰਕੇ ਅਸੀਂ ਪਿੱਛੇ ਨੂੰ ਡਿੱਗਦੇ ਹਾਂ। ਘੋੜਸਵਾਰ ਘੋੜੇ ਦੇ ਇੱਕੋ ਦਮ ਚੱਲਣ ਦੇ ਕਰਕੇ ਜਾਂ ਬੱਸ ਦੇ ਇੱਕੋ ਦਮ ਚੱਲਣ ਦੇ ਕਰਕੇ ਪੈਸੰਜਰ ਪਿੱਛੇ ਨੂੰ ਡਿੱਗਦੇ ਹਨ। ਨੈਕਸਟ ਐਪਲੀਕੇਸ਼ਨ when a carpet hit with the stick to remove the dust। ਜਦੋਂ ਤੁਸੀਂ ਕਾਰਪੇਟ ਨੂੰ ਕਿਸੇ ਵੀ ਸਟਿਕ ਦੇ ਨਾਲ ਹਿੱਟ ਕਰਦੇ ਆ ਤਾਂ ਕੀ ਹੁੰਦਾ ਹੈ ਕਿ ਕਾਰਪੇਟ ਜਦੋਂ ਸਟਿਕ ਦੇ ਨਾਲ ਹਿੱਟ ਹੁੰਦਾ ਤਾਂ ਕਾਰਪੇਟ ਮੋਸ਼ਨ ਦੇ ਵਿੱਚ ਆ ਜਾਂਦਾ ਹੈ। ਉਸ ਕਾਰਪੇਟ ਦੇ ਵਿੱਚ ਜਿਹੜੇ ਡਸਟ ਪਾਰਟੀਕਲ ਹੁੰਦੇ ਉਹ ਰੈਸਟ ਪੋਜੀਸ਼ਨ ਦੇ ਉੱਤੇ ਹੁੰਦੇ ਆ। ਕਾਰਪੇਟ ਦੇ ਮੋਸ਼ਨ ਦੇ ਵਿੱਚ ਆ ਜਾਣ ਦੇ ਕਰਕੇ ਅਤੇ ਡਸਟ ਪਾਰਟੀਕਲਸ ਦੇ ਰੈਸਟ ਦੇ ਵਿੱਚ ਹੋਣ ਦੇ ਕਰਕੇ ਡਸਟ ਪਾਰਟੀਕਲ ਨੀਚੇ ਡਿੱਗ ਜਾਂਦੇ ਆ। ਨੈਕਸਟ ਐਪਲੀਕੇਸ਼ਨ ਐਥਲੀਟ ਰਨ ਸਮ ਡਿਸਟੈਂਸ ਬਿਫੋਰ ਟੇਕਿੰਗ ਅ ਲੌਂਗ ਜੰਪ। ਐਥਲੀਟ ਇਹ ਇਸ ਲਈ ਕਰਦੇ ਹਨ ਕਿਉਂਕਿ ਜਦੋਂ ਉਹ ਦੌੜ ਕੇ ਆਉਂਦੇ ਹਨ ਤਾਂ ਉਹਨਾਂ ਦੀ ਬੋਡੀ ਮੋਸ਼ਨ ਦੇ ਵਿੱਚ ਆ ਜਾਂਦੀ ਹੈ। ਦੌੜਨ ਤੋਂ ਬਾਅਦ ਜਦੋਂ ਉਹ ਜੰਪ ਲਗਾਉਂਦੇ ਹਨ ਤਾਂ ਬੋਡੀ ਦੇ ਮੋਸ਼ਨ ਦੇ ਵਿੱਚ ਹੋਣ ਦੇ ਕਰਕੇ ਉਹ ਕਾਫੀ ਡਿਸਟੈਂਸ ਤੱਕ ਜੰਪ ਲਗਾ ਸਕਦੇ ਹਨ। ਨੈਕਸਟ ਐਪਲੀਕੇਸ਼ਨ when we shake the branches of a mango tree the mangoes fall down। ਚਾਹੇ ਤੁਸੀਂ ਅੰਬ ਦੇ ਦਰਖਤ ਦੀ ਗੱਲ ਕਰੋ ਜਾਂ ਕਿਸੇ ਹੋਰ ਦਰਖਤ ਦੀ ਗੱਲ ਕਰੋ, ਜਦੋਂ ਵੀ ਤੁਸੀਂ ਕਿਸੇ ਦਰਖਤ ਨੂੰ ਜਾਂ ਕਿਸੇ ਦਰਖਤ ਦੀ ਟਾਹਣੀ ਨੂੰ ਜ਼ੋਰ ਦੇ ਨਾਲ ਹਿਲਾਉਂਦੇ ਹੋ ਤਾਂ ਉਸ ਟਾਹਣੀ ਦੇ ਉੱਤੇ ਕੋਈ ਵੀ ਫਰੂਟ ਲੱਗਿਆ ਆ ਜਾਂ ਉਸ ਟਾਹਣੀ ਦੇ ਉੱਤੇ ਜੋ ਪੱਤੇ ਆ ਉਹ ਇੱਕੋ ਦਮ ਝੜ ਜਾਂਦੇ ਹਨ। ਅਜਿਹਾ ਇਸ ਲਈ ਹੁੰਦਾ ਹੈ ਕਿ ਜਦੋਂ ਤੁਸੀਂ ਟਾਹਣੀ ਜਾਂ ਦਰਖਤ ਨੂੰ ਹਿਲਾਉਂਦੇ ਹੋ ਤਾਂ ਇੱਕੋ ਦਮ ਟਾਹਣੀ ਜਾਂ ਦਰਖਤ ਮੋਸ਼ਨ ਦੇ ਵਿੱਚ ਆ ਜਾਂਦੇ ਹਨ ਅਤੇ ਫਰੂਟ ਜਾਂ ਪੱਤੇ ਕਾਹਦੇ ਵਿੱਚ ਹੁੰਦੇ ਆ? ਰੈਸਟ ਪੋਜੀਸ਼ਨ ਦੇ ਉੱਤੇ ਹੁੰਦੇ ਹਨ, ਜਿਸ ਦੇ ਕਾਰਨ ਉਹ ਝੜ ਜਾਂਦੇ ਹਨ ਜਾਂ ਨੀਚੇ ਡਿੱਗ ਜਾਂਦੇ ਹਨ। Now move to the next topic, linear momentum. It is defined as the total quantity of motion contained in a body। ਲੀਨੀਅਰ ਮੋਮੈਂਟਮ ਨੂੰ ਅਸੀਂ ਇਸ ਤਰ੍ਹਾਂ ਪਰਿਭਾਸ਼ਿਤ ਕਰ ਸਕਦੇ ਹਾਂ ਕਿ ਇਹ ਟੋਟਲ ਕੁਆਂਟੀਟੀ ਹੈ ਮੋਸ਼ਨ ਦੀ ਕਿਸੇ ਵੀ ਬੋਡੀ ਦੇ ਅੰਦਰ। Measurement, it is measured as the product of mass of the body and its velocity। ਲੀਨੀਅਰ ਮੋਮੈਂਟਮ ਨੂੰ ਮੇਜਰ ਕਰਨ ਦੇ ਲਈ ਅਸੀਂ ਕਿਸੇ ਬੋਡੀ ਦਾ ਮਾਸ ਅਤੇ ਵੈਲੋਸਿਟੀ ਦਾ ਪ੍ਰੋਡਕਟ ਲਵਾਂਗੇ। It is denoted by small p vector। small p vector ਦੇ ਨਾਲ ਲੀਨੀਅਰ ਮੋਮੈਂਟਮ ਨੂੰ ਦਰਸਾਇਆ ਜਾਂਦਾ ਹੈ। ਵੈਕਟਰ ਆ ਗਿਆ ਤਾਂ ਇਹਦਾ ਮਤਲਬ ਕੀ ਹੈ? ਇੱਕ ਵੈਕਟਰ ਕੁਆਂਟੀਟੀ। ਆਪਾਂ ਪਿੱਛੇ ਵੀ ਥੋੜਾ ਜਿਹਾ ਪੜਿਆ ਕਿ ਇੱਕ ਸਕੇਲਰ ਕੁਆਂਟੀਟੀ ਹੁੰਦੀ ਹੈ ਤੇ ਵੈਕਟਰ ਕੁਆਂਟੀਟੀ ਹੁੰਦੀ ਆ। ਥੋੜੇ ਜੀ ਫਿਰ ਵੀ ਨਜ਼ਰ ਮਾਰ ਲੈਂਦੇ ਆ। ਸਕੇਲਰ ਕੁਆਂਟੀਟੀ ਉਹ ਹੁੰਦੀ ਆ ਜਿਨ੍ਹਾਂ ਦਾ ਸਿਰਫ ਕੀ ਹੁੰਦਾ ਹੈ? ਮੈਗਨੀਟਿਊਡ ਹੁੰਦਾ ਹੈ। ਵੈਕਟਰ ਕੁਆਂਟੀਟੀਜ਼ ਉਹ ਹੁੰਦੀਆਂ ਜਿਨ੍ਹਾਂ ਦਾ ਮੈਗਨੀਟਿਊਡ ਅਤੇ ਡਾਇਰੈਕਸ਼ਨ ਦੋਨੋਂ ਹੀ ਹੁੰਦੀਆਂ। ਹੁਣ ਲੀਨੀਅਰ ਮੋਮੈਂਟਮ ਵੈਕਟਰ ਕੁਆਂਟੀਟੀ ਹੈ, ਇਸ ਦਾ ਮਤਲਬ ਕੀ ਹੈ? ਇਸ ਦਾ ਮੈਗਨੀਟਿਊਡ ਵੀ ਹੋਵੇਗਾ ਅਤੇ ਇਸ ਦੀ ਡਾਇਰੈਕਸ਼ਨ ਵੀ ਹੋਵੇਗੀ। The momentum of the body mass m moving with velocity v is given by p vector equals to mv vector। ਜੇ ਇੱਕ ਬੋਡੀ ਦਾ ਮਾਸ m ਲੈ ਲਈਏ ਤੇ ਉਹਦੀ ਵੈਲੋਸਿਟੀ v ਵੈਕਟਰ ਲੈ ਲਈਏ ਤਾਂ ਉਸਦਾ ਮੋਮੈਂਟਮ ਕੀ ਆਵੇਗਾ? p ਵੈਕਟਰ equals to mv ਵੈਕਟਰ। ਡਾਇਮੈਂਸ਼ਨਲ ਫਾਰਮੂਲਾ, ਮਾਸ ਅਤੇ ਵੈਲੋਸਿਟੀ ਦੇ ਡਾਇਮੈਂਸ਼ਨਲ ਫਾਰਮੂਲੇ ਨੂੰ ਪੁੱਟ ਕਰਨ ਤੋਂ ਬਾਅਦ ਲੀਨੀਅਰ ਮੋਮੈਂਟਮ ਦਾ ਡਾਇਮੈਂਸ਼ਨਲ ਫਾਰਮੂਲਾ ਕੀ ਆ ਜਾਂਦਾ ਹੈ? p equals to ml t raised to power -1। ਯੂਨਿਟਸ, ਜੇ SI ਯੂਨਿਟ ਦੀ ਗੱਲ ਕਰੀਏ ਤਾਂ ਮਾਸ SI ਦੇ ਵਿੱਚ ਕੀ ਹੁੰਦਾ ਹੈ? kg ਦੇ ਵਿੱਚ ਹੁੰਦਾ ਹੈ। ਵੈਲੋਸਿਟੀ ਕੀ ਹੁੰਦੀ ਹੈ? ਮੀਟਰ ਪਰ ਸੈਕਿੰਡ। ਤਾਂ ਲੀਨੀਅਰ ਮੋਮੈਂਟਮ ਦੀ SI ਯੂਨਿਟ ਕੀ ਆ ਜਾਊਗੀ? kg ਮੀਟਰ ਪਰ ਸੈਕਿੰਡ। ਜੇ CGS ਸਿਸਟਮ ਦੀ ਗੱਲ ਕਰੀਏ ਤਾਂ ਮਾਸ CGS ਸਿਸਟਮ ਦੇ ਵਿੱਚ ਗ੍ਰਾਮ ਦੇ ਵਿੱਚ ਲੈਂਦੇ ਆ ਅਤੇ ਵੈਲੋਸਿਟੀ ਨੂੰ ਕਾਹਦੇ ਵਿੱਚ ਲੈਂਦੇ ਆ? ਸੈਂਟੀਮੀਟਰ ਪਰ ਸੈਕਿੰਡ ਦੇ ਵਿੱਚ। ਤਾਂ CGS ਸਿਸਟਮ ਦੇ ਵਿੱਚ ਲੀਨੀਅਰ ਮੋਮੈਂਟਮ ਦੀ ਯੂਨਿਟ ਕੀ ਆ ਜਾਊਗੀ? ਗ੍ਰਾਮ ਸੈਂਟੀਮੀਟਰ ਪਰ ਸੈਕਿੰਡ। ਨੈਕਸਟ ਲਾਅ ਆਫ ਮੋਸ਼ਨ, ਨਿਊਟਨ ਸੈਕੰਡ ਲਾਅ ਆਫ ਮੋਸ਼ਨ ਸਟੇਟਮੈਂਟ। It states that the time rate of change of momentum of a body is directly proportional to the external force on it and the change in momentum takes place in the direction of force। ਨਿਊਟਨ ਸੈਕੰਡ ਲਾ ਦੀ ਸਟੇਟਮੈਂਟ ਸਾਨੂੰ ਇਹ ਕਹਿ ਰਹੀ ਹੈ ਜੇ ਅਸੀਂ ਟਾਈਮ ਰੇਟ ਆਫ ਚੇਂਜ ਆਫ ਮੋਮੈਂਟਮ ਦਾ ਲਈਏ ਤਾਂ ਉਹ ਡਾਇਰੈਕਟਲੀ ਪ੍ਰੋਪੋਰਸ਼ਨਲ ਹੋਊਗਾ ਐਕਸਟਰਨਲ ਫੋਰਸ ਜਿਹੜੀ ਕਿ ਉਸ ਬੋਡੀ ਦੇ ਉੱਤੇ ਅਪਲਾਈ ਕੀਤੀ ਜਾਂਦੀ ਹੈ ਅਤੇ ਮੋਮੈਂਟਮ ਉਸੇ ਡਾਇਰੈਕਸ਼ਨ ਦੇ ਵਿੱਚ ਚੇਂਜ ਹੋਊਗਾ ਜਿਸ ਡਾਇਰੈਕਸ਼ਨ ਦੇ ਵਿੱਚ ਫੋਰਸ ਲੱਗੂਗੀ। ਜਿਸ ਤਰ੍ਹਾਂ ਤੁਸੀਂ ਪਿਕਚਰ ਦੇ ਵਿੱਚ ਦੇਖ ਰਹੇ ਹੋ ਕਿ ਇੱਕ ਬੱਚਾ ਇੱਕ ਪੱਥਰ ਨੂੰ ਧੱਕਾ ਦੇ ਰਿਹਾ ਹੈ। ਇਸ ਦਾ ਮਤਲਬ ਕੀ ਹੈ? ਬੱਚਾ ਪੱਥਰ ਦੇ ਉੱਤੇ ਫੋਰਸ ਲਗਾ ਰਿਹਾ ਹੈ। ਹੁਣ ਫੋਰਸ ਲਗਾਉਣ ਦੇ ਨਾਲ ਇਸ ਦੀ ਪੋਜੀਸ਼ਨ ਚੇਂਜ ਹੋ ਜਾਊਗੀ। ਜਿਸ ਡਾਇਰੈਕਸ਼ਨ ਵੱਲ ਫੋਰਸ ਲੱਗ ਰਹੀ ਹੈ ਉਸੇ ਡਾਇਰੈਕਸ਼ਨ ਵੱਲ ਲੀਨੀਅਰ ਮੋਮੈਂਟਮ ਕੀ ਹੋਊਗਾ? ਚੇਂਜ ਹੋਊਗਾ। ਜਿਹੜਾ ਲੀਨੀਅਰ ਮੋਮੈਂਟਮ ਚੇਂਜ ਹੋ ਰਿਹਾ ਟਾਈਮ ਦੇ ਨਾਲ ਉਹ ਡਾਇਰੈਕਟਲੀ ਪ੍ਰੋਪੋਰਸ਼ਨਲ ਕਿਹਦੇ ਹੋਇਆ? ਜਿਹੜੀ ਫੋਰਸ ਇਸ ਬੱਚੇ ਦੁਆਰਾ ਇਸ ਪੱਥਰ ਦੇ ਉੱਤੇ ਲਗਾਈ ਜਾਵੇਗੀ। Let p vector be the momentum of a body and f vector be the external force acting on it. Then according to Newton's second law of motion, f directly proportional rate of change of momentum।
ਜੇ p ਵੈਕਟਰ ਨੂੰ ਅਸੀਂ ਮੋਮੈਂਟਮ ਮੰਨ ਲਈਏ ਅਤੇ f ਵੈਕਟਰ ਨੂੰ ਅਸੀਂ ਫੋਰਸ ਮੰਨ ਲਈਏ ਤਾਂ ਨਿਊਟਨ ਦੇ ਸੈਕੰਡ ਲਾ ਦੇ ਮੁਤਾਬਿਕ ਫੋਰਸ ਕਿਹਦੇ ਡਾਇਰੈਕਟਲੀ ਪ੍ਰੋਪੋਰਸ਼ਨਲ ਹੋਈ ਰੇਟ ਆਫ ਚੇਂਜ ਆਫ ਮੋਮੈਂਟਮ ਦੇ f ਵੈਕਟਰ ਪ੍ਰੋਪੋਰਸ਼ਨਲ dp ਵੈਕਟਰ। ਜਦੋਂ ਵੀ ਅਸੀਂ ਪ੍ਰੋਪੋਰਸ਼ਨੈਲਿਟੀ ਦਾ ਸਾਈਨ ਹਟਾ ਕੇ ਇਕੁਅਲ ਟੂ ਦਾ ਲਗਾਉਂਦੇ ਤਾਂ ਉਸ ਦੇ ਨਾਲ ਕੀ ਯੂਜ਼ ਕਰਦੇ ਆ ਇੱਕ ਕਾਂਸਟੈਂਟ। ਇੱਥੇ ਕੀ ਕਾਂਸਟੈਂਟ ਆ ਜਾਵੇਗਾ k। ਪ੍ਰੋਪੋਰਸ਼ਨੈਲਿਟੀ ਦਾ ਸਾਈਨ ਹਟਾ ਕੇ ਸਾਡੇ ਕੋਲ ਇਕੁਏਸ਼ਨ ਕੀ ਬਣ ਜਾਵੇਗੀ f ਵੈਕਟਰ ਇਕੁਅਲਸ ਟੂ k dp ਵੈਕਟਰ ਅਪਨ dt। k is the constant of proportionality. Its value depends upon which units we take or adopt. ਹੁਣ k ਕੀ ਹੈ ਇੱਥੇ constant of proportionality ਹੈ। ਹੁਣ ਇਹਦੀ ਵੈਲਿਊ ਕਿਤੇ ਡਿਪੈਂਡ ਕਰਦੀ ਹੈ ਜਿਹੜੀਆਂ ਯੂਨਿਟਸ ਆਪਾਂ ਲੈਂਦੇ ਆ, ਜਿਹੜੀਆਂ ਯੂਨਿਟਸ ਅਸੀਂ ਅਡਾਪਟ ਕਰਾਂਗੇ ਉਸ ਦੇ ਉੱਤੇ k ਦੀ ਵੈਲਿਊ ਡਿਪੈਂਡ ਕਰੂਗੀ। ਇਨ SI k equal to 1 ਜੇ ਅਸੀਂ k ਦੀ ਵੈਲਿਊ 1 ਪੁੱਟ ਕਰਦੇ ਆ ਤਾਂ f ਵੈਕਟਰ ਇਕੁਅਲ ਟੂ ਕਿਹਦੇ ਆ ਜਾਵੇਗਾ dp ਵੈਕਟਰ ਅਪਨ dt। ਇਸ ਨੂੰ ਇਕੁਏਸ਼ਨ ਨੰਬਰ 1 ਲੈ ਲੈਣਾ। Qualitative measurement of Newton's second law of motion. Measurement of force, we know that p vector equals to mb vector. ਸਾਨੂੰ ਪਤਾ ਹੈ ਕਿ ਲੀਨੀਅਰ ਮੋਮੈਂਟਮ ਪ੍ਰੋਡਕਟ ਹੈ ਮਾਸ ਤੇ ਵੈਲੋਸਿਟੀ ਦਾ। ਲੀਨੀਅਰ ਮੋਮੈਂਟਮ ਕੀ ਹੈ p ਵੈਕਟਰ ਇਕੁਅਲਸ ਟੂ mb ਵੈਕਟਰ। ਹੁਣ ਜੇ p ਵੈਕਟਰ ਦੀ ਵੈਲਿਊ mb ਵੈਕਟਰ ਇਕੁਏਸ਼ਨ 1 ਦੇ ਵਿੱਚ ਪੁੱਟ ਕਰ ਦਿੰਦੇ ਆ ਤਾਂ ਕੀ ਇਕੁਏਸ਼ਨ ਆ ਜਾਵੇਗੀ f ਵੈਕਟਰ ਇਕੁਅਲਸ ਟੂ d ਬ੍ਰੈਕਟ mb ਵੈਕਟਰ ਬ੍ਰੈਕਟ ਕਲੋਜ਼ ਅਪਨ dt। ਮਾਸ ਕੀ ਹੈ ਕਾਂਸਟੈਂਟ ਹੈ ਇਸ ਕਰਕੇ ਮਾਸ ਬਾਹਰ ਆ ਜਾਵੇਗਾ ਤਾਂ ਸਾਡੇ ਕੋਲ ਕੀ ਆ ਜਾਵੇਗੀ ਇਕੁਏਸ਼ਨ f ਵੈਕਟਰ ਇਕੁਅਲਸ ਟੂ m dv ਵੈਕਟਰ ਅਪਨ dt। we know that dv ਵੈਕਟਰ ਅਪਨ dt ਇਕੁਅਲ ਟੂ a ਵੈਕਟਰ। dv ਵੈਕਟਰ ਅਪਨ dt ਕੀ ਹੈ ਰੇਟ ਆਫ ਚੇਂਜ ਆਫ ਵੈਲੋਸਿਟੀ। ਰੇਟ ਆਫ ਚੇਂਜ ਆਫ ਵੈਲੋਸਿਟੀ ਕੀ ਹੁੰਦੀ ਹੈ ਐਕਸਲਰੇਸ਼ਨ। ਤਾਂ dv ਵੈਕਟਰ ਅਪਨ dt ਦੀ ਜਗ੍ਹਾ ਤੇ ਕੀ ਆ ਜਾਵੇਗਾ a ਵੈਕਟਰ which means acceleration। then above equation becomes f ਵੈਕਟਰ equals to m a ਵੈਕਟਰ। dv ਵੈਕਟਰ ਅਪਨ dt ਦੀ ਜਗ੍ਹਾ ਤੇ a ਵੈਕਟਰ ਆ ਗਿਆ ਤਾਂ ਇਕੁਏਸ਼ਨ ਕੀ ਬਣ ਗਈ ਸਾਡੇ ਕੋਲ f ਵੈਕਟਰ ਇਕੁਅਲਸ ਟੂ ma ਵੈਕਟਰ। ਇਕੁਏਸ਼ਨ 2 ਇਕੁਏਸ਼ਨ 1 ਐਂਡ 2 gives the value of force। ਚਾਹੇ ਇਕੁਏਸ਼ਨ 1 ਲੈ ਲਈਏ ਚਾਹੇ ਇਕੁਏਸ਼ਨ 2 ਲੈ ਲਈਏ ਦੋਨਾਂ ਦੇ ਵਿੱਚ ਸਾਨੂੰ ਫੋਰਸ ਦੀ ਵੈਲਿਊ ਮਿਲ ਜਾਂਦੀ ਹੈ। ਪਹਿਲੀ ਇਕੁਏਸ਼ਨ ਕੀ ਸੀ f ਵੈਕਟਰ ਇਕੁਅਲਸ ਟੂ dv ਵੈਕਟਰ ਅਪਨ dt ਐਂਡ ਸੈਕੰਡ ਇਕੁਏਸ਼ਨ ਕੀ ਹੈ f ਵੈਕਟਰ ਇਕੁਅਲ ਟੂ ma ਵੈਕਟਰ। ਡਾਇਮੈਂਸ਼ਨਲ ਫਾਰਮੂਲਾ ਜਦੋਂ ਅਸੀਂ ਮਾਸ ਅਤੇ ਐਕਸਲਰੇਸ਼ਨ ਦੀਆਂ ਡਾਇਮੈਂਸ਼ਨਸ ਨੂੰ ਪੁੱਟ ਕਰ ਦਵਾਂਗੇ ਤਾਂ ਫੋਰਸ ਦਾ ਡਾਇਮੈਂਸ਼ਨਲ ਫਾਰਮੂਲਾ ਕੀ ਆ ਜਾਵੇਗਾ mlt⁻²। ਯੂਨਿਟਸ ਜੇ ਅਸੀਂ ਫੋਰਸ ਦੀਆਂ ਯੂਨਿਟਸ ਦੀ ਗੱਲ ਕਰੀਏ ਫੋਰਸ ਹੈਜ਼ ਟੂ ਸਿਸਟਮ ਆਫ ਯੂਨਿਟ। one is absolute unit in which linear acceleration is used। ਪਹਿਲਾ ਸਿਸਟਮ ਕਿਹੜਾ ਹੈ ਐਬਸੋਲੂਟ ਯੂਨਿਟ ਦਾ ਹੈ ਜਿਹਦੇ ਵਿੱਚ ਅਸੀਂ ਐਕਸਲਰੇਸ਼ਨ ਜਿਹੜਾ ਯੂਜ਼ ਕਰਦੇ ਹਾਂ ਉਹ ਲੀਨੀਅਰ ਐਕਸਲਰੇਸ਼ਨ ਯੂਜ਼ ਕਰਦੇ ਹਾਂ। ਸੈਕੰਡ ਸਿਸਟਮ ਆਫ ਯੂਨਿਟ ਕੀ ਹੈ ਗ੍ਰੈਵਿਟੇਸ਼ਨਲ ਯੂਨਿਟ in which acceleration due to gravity is used। gravitation ਦੀ ਜਦੋਂ ਗੱਲ ਆਉਂਦੀ ਹੈ ਤਾਂ ਸਾਨੂੰ ਪਤਾ ਹੈ ਕਿ gravitation force ਦੀ ਵੀ ਗੱਲ ਆਉਂਗੀ acceleration due to gravity ਦੀ ਵੀ ਗੱਲ ਆਉਂਗੀ। ਹੁਣ ਇਸ ਦੇ ਵਿੱਚ ਅਸੀਂ acceleration ਕਿਹੜਾ ਲੈਣਾ ਹੈ acceleration due to gravity। ਪਹਿਲੇ ਸਿਸਟਮ ਦੀ ਗੱਲ ਕਰੀਏ absolute unit of force in SI unit of force is Newton। we know that F equal to ma। force ਦੀ SI unit ਕੀ ਹੈ ਨਿਊਟਨ। F ਦੀ ਜਗ੍ਹਾ ਤੇ ਕੀ ਆ ਗਿਆ 1n equals to ਮਾਸ ਨੂੰ ਅਸੀਂ ਕਿਲੋਗ੍ਰਾਮ ਦੇ ਵਿੱਚ ਲੈਂਦੇ ਆ ਤਾਂ m ਦੀ ਜਗ੍ਹਾ ਤੇ 1 kg। ਐਕਸਲਰੇਸ਼ਨ ਮੀਟਰ ਪਰ ਸੈਕਿੰਡ ਸਕੁਅਰ ਦੇ ਵਿੱਚ ਲਿਆ ਜਾਂਦਾ ਹੈ ਤਾਂ ਇਸ ਦੀ ਜਗ੍ਹਾ ਤੇ ਕੀ ਆ ਗਿਆ 1 ਮੀਟਰ ਪਰ ਸੈਕਿੰਡ ਸਕੁਅਰ। ਤਾਂ ਨਿਊਟਨ ਦੀ ਡੈਫੀਨੇਸ਼ਨ ਕੀ ਹੈਗੀ 1 ਨਿਊਟਨ is that much force which produce an acceleration of 1 meter per second square in a mass of 1 kg। 1 ਨਿਊਟਨ ਉਹ ਫੋਰਸ ਹੈ ਜਿਹੜੀ ਕਿ 1 ਕਿਲੋਗ੍ਰਾਮ ਵਾਲੀ ਮਾਸ ਦੀ ਬੋਡੀ ਦੇ ਵਿੱਚ 1 ਮੀਟਰ ਪਰ ਸੈਕਿੰਡ ਸਕੁਅਰ ਦਾ ਐਕਸਲਰੇਸ਼ਨ ਪ੍ਰੋਡਿਊਸ ਕਰਦੀ ਹੈ। Second, CGS unit, absolute unit of force in CGS system is dyne। as we know that F equal to ma। ਹੁਣ CGS ਦੇ ਵਿੱਚ ਕੀ ਹੈ unit of force ਕੀ ਹੈ dyne ਤੇ F ਦੀ ਜਗ੍ਹਾ ਤੇ ਕੀ ਆ ਗਿਆ 1 dyne equal to mass CGS ਦੇ ਵਿੱਚ ਕਿਸ ਦੇ ਵਿੱਚ ਲਿਆ ਜਾਂਦਾ ਹੈ ਗ੍ਰਾਮਸ ਦੇ ਵਿੱਚ ਤਾਂ m ਦੀ ਜਗ੍ਹਾ ਤੇ 1 ਗ੍ਰਾਮ ਆ ਗਿਆ ਅਤੇ ਐਕਸਲਰੇਸ਼ਨ ਸੈਂਟੀਮੀਟਰ ਪਰ ਸੈਕਿੰਡ ਸਕੁਅਰ ਦੇ ਵਿੱਚ ਲਿਆ ਜਾਂਦਾ ਇਸ ਲਈ a ਦੀ ਜਗ੍ਹਾ ਤੇ ਕੀ ਆ ਗਿਆ 1 ਸੈਂਟੀਮੀਟਰ ਪਰ ਸੈਕਿੰਡ ਸਕੁਅਰ। 1 dyne is that much force which produce an acceleration of 1 centimeter per second square in a mass of 1 gram। ਇੱਕ ਡਾਇਨ ਉਹ ਫੋਰਸ ਹੈ ਜਿਹੜੀ ਕਿ 1 ਗ੍ਰਾਮ ਵਾਲੀ ਬੋਡੀ ਦੇ ਵਿੱਚ 1 ਸੈਂਟੀਮੀਟਰ ਪਰ ਸੈਕਿੰਡ ਸਕੁਅਰ ਦਾ ਐਕਸਲਰੇਸ਼ਨ ਪ੍ਰੋਡਿਊਸ ਕਰਦੀ ਹੈ। ਰਿਲੇਸ਼ਨਸ਼ਿਪ ਬਿਟਵੀਨ ਨਿਊਟਨ ਐਂਡ ਡਾਇਨ ਐਬਸੋਲੂਟ ਸਿਸਟਮ ਆਫ ਯੂਨਿਟ ਦੇ ਵਿੱਚ SI ਦੇ ਵਿੱਚ ਫੋਰਸ ਦੀ ਯੂਨਿਟ ਨਿਊਟਨ ਹੈ ਅਤੇ CGS ਦੇ ਵਿੱਚ ਫੋਰਸ ਦੀ ਯੂਨਿਟ ਡਾਇਨ ਹੈ। ਨਿਊਟਨ ਅਤੇ ਡਾਇਨ ਵਿਚਲਾ ਰਿਲੇਸ਼ਨਸ਼ਿਪ ਸਾਡੇ ਕੋਲ ਨਿਊਮੈਰੀਕਲ ਪੁਆਇੰਟ ਆਫ View ਦੇ ਨਾਲ ਬਹੁਤ ਇੰਪੋਰਟੈਂਟ ਹੈ ਕਿਉਂਕਿ ਜਦੋਂ ਅਸੀਂ ਨਿਊਮੈਰੀਕਲ ਕਰਦੇ ਹਾਂ ਤਾਂ ਅਕਸਰ ਸਾਨੂੰ ਨਿਊਟਨ ਨੂੰ ਡਾਇਨ ਦੇ ਵਿੱਚ ਕਨਵਰਟ ਕਰਨਾ ਪੈਂਦਾ ਹੈ ਜਾਂ ਡਾਇਨ ਨੂੰ ਨਿਊਟਨ ਦੇ ਵਿੱਚ। 1 ਨਿਊਟਨ ਬਰਾਬਰ 1 kg ਮਲਟੀਪਲਾਈ 1 ਮੀਟਰ ਪਰ ਸੈਕਿੰਡ ਸਕੁਅਰ। 1 ਨਿਊਟਨ ਬਰਾਬਰ 1000 ਗ੍ਰਾਮ 1 ਕਿਲੋਗ੍ਰਾਮ ਦੇ ਵਿੱਚ 1000 ਗ੍ਰਾਮ ਹੁੰਦੇ ਹਨ
गुणा 100 सेंटीमीटर। 1 मीटर ਦੇ ਵਿੱਚ 100 सेंटीमीटर ਹੁੰਦੇ ਆ ਸੈਕंड ਸਕੁਅਰ ਐਜ਼ ਇਟ ਇਜ਼। 1 ਨਿਊਟਨ ਬਰਾਬਰ 1000 ਦੀ ਜਗ੍ਹਾ ਅਸੀਂ 10⁻³ ਗ੍ਰਾਮ ਵੀ ਲਿਖ ਸਕਦੇ ਆ। ਮਲਟੀਪਲਾਈ 10⁻² ਲਿਖ ਸਕਦੇ ਆ ਸੈਂਟੀਮੀਟਰ ਪਰ ਸੈਕंड ਸਕੁਅਰ। ਕੁਝ ਬੇਸਿਕ ਜਿਹੀਆਂ ਟਰਮ ਅਸੀਂ ਸ਼ੁਰੂ ਦੇ ਵਿੱਚ ਹੀ ਕੀਤੀਆਂ ਸੀ, ਜੇ ਬੇਸ ਸੇਮ ਹੋਵੇ ਤਾਂ ਉਹਨਾਂ ਦੀਆਂ ਪਾਵਰਾਂ ਪਲੱਸ ਹੋ ਜਾਂਦੀਆਂ। ਇਸ ਦਾ ਮਤਲਬ ਕੀ ਹੈ 10⁻³ ਤੇ 10⁻² ਦੇ ਵਿੱਚ ਬੇਸ ਸੇਮ ਹੈ 10 ਹੈ ਤਾਂ ਇਹਨਾਂ ਦੀਆਂ ਪਾਵਰਾਂ ਪਲੱਸ ਹੋ ਜਾਣਗੀਆਂ ਤੇ ਪਲੱਸ ਹੋ ਕੇ ਕੀ ਆ ਜਾਵੇਗਾ 10⁻³ + 2 10⁻5। ਤਾਂ 1 ਨਿਊਟਨ ਕਿਹਦੇ ਬਰਾਬਰ ਆ ਗਿਆ 10⁻5 ਗ੍ਰਾਮ ਸੈਂਟੀਮੀਟਰ ਪਰ ਸੈਕंड ਸਕੁਅਰ। ਹੁਣ ਜੇ ਇਸ ਇਕੁਏਸ਼ਨ ਨੂੰ ਇਸ ਤਰ੍ਹਾਂ ਲਿਖ ਲਈਏ 1 ਨਿਊਟਨ ਬਰਾਬਰ 10⁻5 ਮਲਟੀਪਲਾਈ 1 ਗ੍ਰਾਮ ਸੈਂਟੀਮੀਟਰ ਪਰ ਸੈਕंड ਸਕੁਅਰ। ਜੇ ਤੁਸੀਂ ਯਾਦ ਕਰੋ ਤਾਂ 1 ਗ੍ਰਾਮ ਸੈਂਟੀਮੀਟਰ ਪਰ ਸੈਕंड ਸਕੁਅਰ ਕਿਸ ਦੇ ਬਰਾਬਰ ਹੁੰਦਾ ਹੈ ਡਾਇਨ ਦੇ। ਤਾਂ ਇਸ ਦੀ ਜਗ੍ਹਾ ਤੇ ਕੀ ਆ ਗਿਆ ਡਾਇਨ। 1 ਨਿਊਟਨ ਬਰਾਬਰ 10⁻5 ਮਲਟੀਪਲਾਈ 1 ਡਾਇਨ ਮੀਨਸ 1 ਨਿਊਟਨ = 10⁻5 ਡਾਇਨ। ਤਾਂ 1 ਨਿਊਟਨ ਦੇ ਵਿੱਚ ਕਿੰਨੇ ਡਾਇਨ ਹੁੰਦੇ ਆ 10⁻5। ਇਸ ਨੂੰ ਯਾਦ ਰੱਖਣਾ ਹੈ, ਅੱਗੇ ਜਾ ਕੇ ਬਹੁਤ ਕੰਮ ਆਉਣ ਵਾਲਾ ਹੈ। ਜੇ ਅਸੀਂ ਗੱਲ ਕਰੀਏ ਕਿ ਇੱਕ ਡਾਇਨ ਦੇ ਵਿੱਚ ਕਿੰਨੇ ਨਿਊਟਨ ਹੁੰਦੇ ਆ ਤਾਂ ਇਸੇ ਇਕੁਏਸ਼ਨ ਤੋਂ ਰੀਅਰੇਂਜਮੈਂਟ ਕਰਕੇ ਅਸੀਂ ਇੱਕ ਡਾਇਨ ਤੋਂ ਨਿਊਟਨ ਪ੍ਰਾਪਤ ਕਰ ਲੈਂਦੇ ਆ। 1 ਨਿਊਟਨ = 10⁻5 ਮਲਟੀਪਲਾਈ 1 ਡਾਇਨ। 10⁻5 ਡਾਇਨ ਦੇ ਨਾਲ ਮਲਟੀਪਲਾਈ ਕਰ ਰਿਹਾ ਤਾਂ ਦੂਸਰੀ ਸਾਈਡ ਜਾ ਕੇ ਕੀ ਕਰੂੰਗਾ ਡਿਵਾਈਡ। 1/10⁻5 × 1 ਨਿਊਟਨ = 1 ਡਾਇਨ। 10⁻5 ਉੱਪਰ ਜਾਵੇਗਾ ਤਾਂ ਉੱਪਰ ਜਾ ਕੇ ਇਸ ਦੀ ਪਾਵਰ ਕੀ ਹੋ ਜਾਵੇਗੀ ਨੈਗੇਟਿਵ। ਤਾਂ ਕੀ ਆ ਜਾਵੇਗਾ 10⁻5 ਨਿਊਟਨ = 1 ਡਾਇਨ। ਇੱਕ ਡਾਇਨ ਦੇ ਵਿੱਚ ਕਿੰਨੇ ਨਿਊਟਨ ਹੋਏ 10⁻5 ਨਿਊਟਨ। ਇੱਕ ਨਿਊਟਨ ਦੇ ਵਿੱਚ ਕਿੰਨੇ ਡਾਇਨ ਹੋਏ 10⁻5 ਡਾਇਨ। Now move to the second type of unit, gravitational unit of force. In SI, gravitational unit of force in SI kilogram weight. 1 kilogram weight = 9.8 Newton. ਇਸ ਦੀ ਕੈਲਕੂਲੇਸ਼ਨ ਵੀ ਨੀਚੇ ਕੀਤੀ ਹੋਈ ਹੈ। 1 kilogram weight = 1 kg × 1 WT. 1 kilogram weight = 1 kg × 1 mg. Weight = mg. 1 kilogram weight = 1 kg × m × 9.8 meter per second square. ਐਕਸਲਰੇਸ਼ਨ ਡਿਊ ਟੂ ਗ੍ਰੈਵਿਟੀ ਨੂੰ ਅਸੀਂ g ਦੇ ਨਾਲ ਲਿਖਦੇ ਹਾਂ ਤੇ ਐਕਸਲਰੇਸ਼ਨ ਡਿਊ ਟੂ ਗ੍ਰੈਵਿਟੀ ਦੀ ਵੈਲਿਊ ਕੀ ਹੁੰਦੀ ਹੈ 9.8 ਮੀਟਰ ਪਰ ਸੈਕਿੰਡ ਸਕੁਅਰ। ਜਦੋਂ ਇਹ ਕੈਲਕੂਲੇਸ਼ਨ ਕਾਲਮ ਆ ਗਏ ਤਾਂ ਸਾਡੇ ਕੋਲ ਕੀ ਆ ਜਾਵੇਗਾ 1 ਕਿਲੋਗ੍ਰਾਮ weight = 9.8 kg ਮੀਟਰ ਪਰ ਸੈਕਿੰਡ ਸਕੁਅਰ। kg ਮੀਟਰ ਪਰ ਸੈਕਿੰਡ ਸਕੁਅਰ ਕੀ ਹੈ ਨਿਊਟਨ ਹੈ। ਤਾਂ 1 ਕਿਲੋਗ੍ਰਾਮ weight = ਕਿਹਦੇ ਆ ਗਿਆ 9.8 ਨਿਊਟਨ ਦੇ। ਇਨ CGS unit of force is gram weight or gram force. 1 gram weight = 980 dyne. 1 gram weight ਕਿਹਦੇ ਬਰਾਬਰ ਹੁੰਦਾ ਹੈ 980 ਡਾਇਨ ਦੇ। ਇਸ ਨੂੰ ਅਸੀਂ ਇਸ ਤਰ੍ਹਾਂ ਪਰਿਭਾਸ਼ਿਤ ਵੀ ਕਰ ਸਕਦੇ ਹਾਂ 1 kilogram weight or kilogram force is that force which produce an acceleration of 9.8 meter per second square in a mass of 1 kg. 1 ਕਿਲੋਗ੍ਰਾਮ weight ਜਾਂ 1 ਕਿਲੋਗ੍ਰਾਮ ਫੋਰਸ ਉਹ ਫੋਰਸ ਹੈ ਜਿਹੜੀ ਕਿ 1 ਕਿਲੋਗ੍ਰਾਮ ਮਾਸ ਵਾਲੀ ਬੋਡੀ ਦੇ ਵਿੱਚ 9.8 ਮੀਟਰ ਪਰ ਸੈਕਿੰਡ ਸਕੁਅਰ ਦਾ ਐਕਸਲਰੇਸ਼ਨ ਪ੍ਰੋਡਿਊਸ ਕਰਦੀ ਹੈ। 1 gram weight or 1 gram force is that force which produce an acceleration of 980 centimeter per second square in a mass of 1 gram. 1 ਗ੍ਰਾਮ weight ਜਾਂ 1 ਗ੍ਰਾਮ ਫੋਰਸ ਉਹ ਫੋਰਸ ਹੈ ਜਿਹੜੀ ਕਿ 1 ਗ੍ਰਾਮ ਮਾਸ ਵਾਲੀ ਬੋਡੀ ਦੇ ਵਿੱਚ 980 ਸੈਂਟੀਮੀਟਰ ਪਰ ਸੈਕਿੰਡ ਸਕੁਅਰ ਦਾ ਐਕਸਲਰੇਸ਼ਨ ਪ੍ਰੋਡਿਊਸ ਕਰਦੀ ਹੈ। ਸੈਕੰਡ ਲਾਅ ਆਫ ਮੋਸ਼ਨ ਦੀ ਇਕੁਏਸ਼ਨ ਕੀ ਹੈ F = ma। ਇਸ ਨੂੰ ਰੀਅਰੇਂਜ ਕਰਕੇ ਅਸੀਂ ਇਸ ਤਰ੍ਹਾਂ ਵੀ ਲਿਖ ਸਕਦੇ ਹਾਂ m = F/a or a = F/m. In this video lecture we will be learn about force, inertia, Newton's first law of motion, applications of Newton's first law of motion, linear momentum, Newton's second law of motion. That's all about this topic. I hope you will understand today's topic in this lecture. Don't forget to hit the like button and share this video. Subscribe to the channel, keep hard work and make parents' name shine.